الرحيم اللهم كن لوليك الحجة ابن الحسن صلواتك عليه وعلى آبائه في هذه الساعة وفي كل ساعة من ساعة الليل والنهار وليا وحافظا وقائدا وناصرا ودليلا وعينا حتى تسكنه وارزاقه طوعا وتمتعه فيها طويلا. اللهم يا مدبر الامور يا باعث من في القبور يا مجري البهور ويا ملين الحديد لداود عليه السلام پالنے والے محمد والے محمد دا واسطے بانیاں دا فرش ازا وچھایا منظور فرما تمام مومنین دا ٹورایا ازا کرین دی پڑھائی اپنی بارگاہ چ قبول فرما سارے بارویں امام دا جل ظہور فرما. مل کے صلوات پڑھو رسول دی ذات تے سارا صلوات دا پڑھنا عبادت ہے. اگلے پچھلے مل کے صلوات پڑھو نبی دی ذات تے. اللهم بہت بڑا مجمع ہے بہت بڑی صلوات پڑھو محمد دی ذات تے. اللهم صل علی محمد زندہ باد. نعرہ تکبیر نعرہ تکبیر نعرہ رسالت نعرہ رسالت نعرہ حیدری ولی نعرہ اعوذ باللہ من الشیطان اللعین الرجیم بسم اللہ الرحمن الرحیم الحمد لله رب العالمين والعاقبة للمتقين والجنة للمؤمنين والنار للكافرين والمنافقين. الصلاة والسلام على من كان نبيا وآدم بين الماء والتين صلوات. الصلاة والسلام حسن المعصوم المسموم جکو کئی واری زہر ملیے صدقے صدقے. حسن المسموم والا حسین المظلوم محمد دی سکی دید بچنے کدے جنازے دے تیر بیدہ تیران تے جنازے. ہاں جی بسم اللہ. میرے سنی بھائیاں محمد دی دید بچنے
ਵੱਡੇ ਕੋ ਕਬਰ ਦੀ ਜਾਨ ਨਹੀਂ ਮਿਲੀ, ਛੋਟੇ ਕੋ ਕਫਨ ਨਹੀਂ ਮਿਲਿਆ, ਜਿਹਦੀ ਭੇੜਾ ਦਿਆਏ ਪੇਸ਼ੀ ਦੀਨ ਛੋੜੀ, ਅਜਣ ਦੀ ਨਹੀਂ ਲਤਾਂ ਭੇੜ ਲੁੱਟੀ ਗਈ ਹੈ। ਸ਼ਰੀਫਾਂ ਨੇ ਅਮਿਤ ਮੁਕਾਨ ਦਾ ਸਦਕੇ ਸਦਕੇ ਕੂਕਾ ਹੀ ਕੂਕਾ ਆ ਗਈ ਉਹ ਸਿਵੇ ਦੀ ਸੈਨ ਦੁਆ ਕਰਾਂ ਬੇਬਿਆ ਦਿਆਈ ਪੇਸ਼ੀ ਦੀ ਦੀਨ ਛੋੜੀ, ਅਜਣ ਦੀ ਨਹੀਂ ਲੱਤਾਂ ਤੇ ਭੇੜ ਲੁੱਟੀ ਗਈ। ਕਰੋ ਮਾਤਮ ਕਰੋ ਮਾਤਮ, ਕੋਈ ਰੋਕਣ ਵਾਲਾ ਨਹੀਂ, ਰਾਜ ਕੇ ਰੋ ਪਾਬੰਦੀਆਂ ਤਾਂ ਲਹਿਰਾ ਦੀਆਂ ਜਾਈਆਂ ਤੇ ਹਯਾਤੀ ਹੋਈ ਮੇਰੇ ਬੱਚੇ। ਵਾਹ ਵਾਹ ਜ਼ਿੰਦਗੀ ਆਵੇ, ਇਹ ਨੌਜਵਾਨ ਇਹਨਾਂ ਹੱਥ ਜੋੜੀ ਬੈਠੇ, ਉਹ ਬੱਚੜੇ ਮਰਨੇ ਤੋਂ ਪਾਬੰਦੀਆਂ ਲੈ ਲੈ, ਉਹ ਜ਼ਾਲੇ ਮਾਰੋਂ ਤੁਰ ਕੇ ਲਾਏ, ਨੌਜਵਾਨ ਘਾਟ ਰੋਲੇ ਬਾਵੇਂ ਫੌਤ ਕੀ ਹੋਵੇ, ਨੌਜਵਾਨ ਥੋੜਾ ਰੋਲੇ ਹੁਸੈਨ ਦੀ ਮਜਲੇ ਸਜ ਕਈ ਸੋਹਣੇ ਗਬਰੂ, ਨੌਜਵਾਨ ਉਹਦੇ ਗਮ ਵਿੱਚ ਰੋਨੇ ਨੇ ਜਿਹਦੀ ਭੇਡ ਮਦੀਨੇ ਸਿੱਖਦੀ ਰਹੀ। ਕਰੋ ਮਾਤਾ ਜਿਹੜਿਆ ਦੀ ਆਈ ਵੱਲਿਆ ਤੇਰੇ ਪੈਰਾਂ ਦੇ ਨਿਸ਼ਾਨ ਮਿਟ ਗਏ, ਇਹ ਮੌਜਦਾ ਹੈ ਇਹ ਮੌਜਦਾ ਹੈ। ਜੀ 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 ਬਿਸਮਿਲ੍ਲਾ ਬਲਾਓ ਵਸਦੇ ਰਹੋ ਜੀ, ਹੱਥ ਨਾ ਜੋੜੋ ਮੈਂ ਨੌਕਰ ਰਹਾਂ। ਸਯਾਦਾ ਮੁਕਾਣੀਆਂ ਦੁਆ ਮੰਗਦਾ ਉਹ ਬੀਬੀ ਰੰਗ ਲਾਵੀ, ਜਿਹੜੀ ਚਿੱਟੇਰੀ ਕੁਲਟੀਏ ਜਿਹੜੇ ਵਾਲਾਂ ਦਾ ਪਰਦਾ ਬਣਾ ਕੇ ਆਦੀ ਆਈ ਨਾ ਮਾਰੋ, ਮੇਰੇ ਛੁੜਾ ਵਾਲਾ ਕੋਈ ਨਹੀਂ, ਜਿਹੜੇ ਆਦੀ ਆਈ ਨਾ ਮਾਰੋ, ਮੈਂ ਵੱਡੀ ਪਰਦਾ ਦਾਰਾ। ਜੀ ਰੋਵਣ ਵਾਲੇ ਜੀ ਹਯਾਤੀ, ਜਿਹੜੀ ਆਦੀ ਆਈ ਨਾ ਮਾਰੋ, ਜਵਾਨੀ ਮਾਨੋ ਜ਼ਿੰਦਗੀ ਹੋਵੇ ਤੁਹਾਡੀ ਹਯਾਤੀ, ਜਿਹੜੇ ਆਦੀ ਆਈ ਹਯਾ ਕਰਵਾ, ਮੈਂ ਸੈਯਦ ਦਾਦਿਆ, ਜਿਹੜੇ ਆਦੀ ਆਈ ਰਾਡਿਓ, ਮੈਂ ਤਾਂ ਬਾਬੇ ਨਾਲ ਹੀ ਕਦਾਈ ਨਹੀਂ ਬੋਲੀ। ਸਦਕੇ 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 ਮਾਤਰ, ਜਿਹੜੇ ਆਦੀ ਆਈ ਚਾਦਰਾਂ ਲਿਆ ਬੱਤੀਆਂ ਬੁਝਾਓ, ਉਹ ਮੈਂ ਤਾਂ ਨਾਨੇ ਦੇ ਰੋਜ਼ੇ ਦੇ ਵੀ ਨੀ ਕੁਕੜਾਈ। ਮਾਤਮ ਕਰੋ ਜਿਹੜੇ ਆਦੀ ਆਈ ਰਾਡ, ਮੈਂ ਤੁਹਾਡੇ ਨਬੀ ਦੀ ਦੀਦੀਆ। ਜੀ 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 ਹਯਾਤੀ ਹੋਵੇ, ਬਿਸਮਿਲ੍ਲਾ ਮਨਜ਼ੂਰ ਹੈ ਮਜਲਿਸ, ਹੱਥ ਨਾ ਜੋੜੇ ਕਰੋ ਮੇਰੇ ਬਚੜੇ। ਹਯਾਤੀ ਹੋਵੇ ਆਜ਼ਾਦਾਰਾਂ ਦੀ, ਦੂਰ ਦੂਰ ਦਾ ਮਜਮਾ ਹੈ, ਬਾਨੀਆਂ ਨਾਲ ਦਾ ਬਹੁਤ ਵੱਡਾ ਖਰਚੇ, ਪੂਰਾ ਜਨੂਬੀ ਪੰਜਾਬ ਇਕੱਠਾ ਹੈ, ਆਉਂਦੇ ਗਾਮ ਵਿੱਚ ਰੋਣ ਆਏ, ਜਿਹਨੀਆਂ ਬੇੜੀ ਕੋ ਕਹੀ ਨਹੀਂ ਰੋਣ ਲਿੱਤਾ, ਜਿਹੜੀ ਆਦੀ ਆਈ ਰਾਡ, ਮੈਂ ਸੈਯਦ ਜ਼ਾਦਿਆ। ਕਰੋ ਮਾਤਮ ਕਰੋ ਮਾਤਮ, ਜ਼ਿੰਦਗੀ ਦਾ ਕੋਈ ਪਤਾ। ਜੀ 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 ਨੌਕਰ, ਬੀਬੇ ਆਦੀ ਆਈ ਚਾਦਰਾਂ ਲਿਆ ਬੱਤੀਆਂ ਬੁਝਾ, ਸਦਕੇ ਸਦਕੇ ਜੀ, ਬੀਬੇ ਆਦੀ ਆਈ ਅਲੀ ਦੀ ਧੀਆ,
ਕਾਜ਼ੀ ਦੀ ਸੈਣਾ ਤਾਂ ਜੇ ਇਮਾਮ ਦੀ ਭੇਣਾ ਜਿਹੜੇ ਵੇਲੇ ਦੀ ਦੀਨ ਛੋੜੀ ਆਈ ਬਾਗੀ ਦੀ ਭੇਣ ਸਦਕੇ ਸਿਵਾ ਵਸਤੇ ਰਹੋ ਨਿੱਕੇ ਨਿੱਕੇ ਬੱਚੇ ਹੀ ਰੋਂਦੇ ਬੈਠੇ ਯਾਰ ਇਹ ਦੇਖੋ ਤਾਂ ਸਹੀ ਛੋਟੇ ਛੋਟੇ ਬੱਚੇ ਕਾਲੇ ਲਿਬਾਸ ਪਾ ਕੇ ਜ਼ਿੰਦਗੀ ਹੋਵੇ ਇਹਨਾਂ ਦੀ ਆ ਤੂੰ ਪਾਬੰਦੀਆਂ ਲੈਣਾ ਏ ਕੋਈ ਰੋਵਣ ਦੀ ਰੋਤੇ ਜਿੰਨਾ ਛੋਟੇ ਬੱਚੇ ਮਾਤਮ ਕਰੇ ਨੇ ਹੱਥ ਜੁੜੇ ਨੇ ਜ਼ਾਕਿਰ ਦੀ ਦੀਦ ਮੈਦਾਨ ਕਰਬਲਾ ਚ ਵੰਜ ਪਾਉਂਦੀ ਏ ਹੁਸੈਨ ਦੀ ਨਿੱਕੀ ਦੀ ਪਿਉ ਦੇ ਕਾਤਲ ਦੇ ਅਗੂ ਹੱਥ ਜੁੜੇ ਦੀ ਆਈ ਆਦੀ ਆਈ ਮੇਰੇ ਬਾਬੇ ਕੁਨਾ ਮਾਰ ਆਦੀ ਆਈ ਨਾ ਮਾਰ ਇਹਦੇ ਛੁੜਾ ਵਾਲਾ ਕੋਈ ਨਹੀਂ ਸਦਕੇ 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 ਬੇਬੇ ਆਦੀ ਆਈ ਵਤਨ ਦੂਰੇ ਤੇਰੀ ਭੇਣ ਮਜਬੂਰੇ ਮੇਰੇ ਨਾਲ ਯਤੀਮੀ ਪੂਰੇ ਰਾਤ ਦਾ ਵੇਲਾ ਏ ਤੇ ਲੁੱਟ ਪੈ ਗਈ ਏ ਭੇਣ ਦੀ ਚਾਦਰ ਲੁੱਟੀ ਵੇ ਭੇਣੀ ਦਾ ਮਾਨ ਅੱਲਾ ਕਰੇ ਜੀਂਦੇ ਰਹੋ ਅੱਲਾ ਕਰੇ ਵਸਦੇ ਰਹੋ ਸਿਵਾਏ ਗਮੇ ਹੁਸੈਨ ਦੇ ਦੁਨੀਆਂ ਦੇ ਗਮਾਂ ਤੋਂ ਮਹਿਫੂਜ਼ ਰਹੋ ਹੌਸਲੇ ਨਾ ਹੌਸਲਾ ਹੌਸਲਾ ਜੀ ਮੀਬਿਆ ਦਿਆਈ ਬੁਰਕਾ ਲੁਟਾਈ ਖੜੀਆ ਬਜ਼ੁਰਗਾਂ ਦਾ ਵੈਣ ਕੱਛੀ ਦੇ ਬਜ਼ੁਰਗ ਉਹ ਤੇਰੀ ਧੀ ਕੁਚਾਈ ਖੜੀ ਹਾਂ ਮੋਮਨਾ ਕੋ ਸਿਰ ਦਾ ਮਾਤਮ ਸੋਹਣਾ ਲੱਗਦਾ ਹੈ ਬੇਬਿਆ ਦਿਆਈ ਬੁਰਕਾ ਲੁਟਾਈ ਖੜੀਆ ਰੋਵਣ ਨਾ ਵੀ ਸਿਰ ਛਿੱਕਾ ਕਰ ਮਤਾ ਪਾਸੇ ਨਾਲ ਗਰੀਬ ਰਥ ਬੈਠਰ ਮਾਰ ਸਾਹਿਬ ਹਯਾਤੀ ਹੋ ਭਾਈ ਜਾਨ ਥੋੜੇ ਦਿਆਲੇ ਹੋ ਗਏ ਰਹੀਮ ਯਾਰ ਖਾਂ ਮਦ ਅਕਬਰ ਸ਼ਾਹ ਬਰਾਤ ਹੁਸੈਨ ਸ਼ਾਹ ਦੇ ਜਲਸੇ ਤੇ ਮੈਂ ਹੀ ਉਹ ਵੈਣੀ ਮੈਂ ਕੀਤੇ ਸਾਹਮਣੇ ਇੱਕ ਸਯਾਦ ਉੱਠੀ ਖੜੇ ਮੂੰਹ ਤੇ ਮਾਤਮ ਕਰਕੇ ਆਦੇ ਅਲਤਾਫ ਸ਼ਾਹ ਅੱਲਾ ਦਾ ਨਾਂ ਹੀ ਵੈਣ ਈ ਕਰ ਮੈਂ ਆਖੇ ਦੱਸੇ ਦਾ ਕਿਉਂ ਨੇ ਜਿਹੜੀ ਗੱਲ ਉਸ ਕੀਤੀ ਹੈ ਮਜਲਿਸ ਮੁੱਕ ਗਈ ਹਾਈ ਲੋਕ ਘਰਾਂ ਤੋਂ ਰੋਂਦੇ ਟੁਰ ਗਏ ਆਦੇ ਆਖ ਬੀਬੀ ਆਖਿਆ ਉਸੀ ਬੁਰਕਾ ਲੁਟਾਈ ਖੜੀ ਤੇਰੇ ਸਜਾਦ ਕੁਚਾਈ ਬੈਠੇ ਨੇ ਮਾਤਮੀ ਭੇੜ ਕੋ ਮਸ ਡੜ ਲੈ ਕੋਈ ਨਹੀਂ ਵੇ ਭੇੜੀ ਦਾ ਮਾਂ ਸਦਕੇ ਜੀ ਮੈਂ ਨੌਕਰਾਂ ਨੌਕਰਾਂ ਮਿਲ ਗਿਓ ਬੇਬਿਆ ਦਿਆਈ ਬੁਰਕਾ ਲੁਟਾਈ ਖੜੀ ਹੌਸਲਾ ਦੇ ਖਲੀ ਦੀ ਧੀ ਦਾ ਉਹ ਤੇਰੇ ਸਜਾਦ ਕੁਚਾਈ ਖੜੀ ਹਾਏ ਤੇਰੀ ਨਸਲ ਬਚਾਈ ਖੜੀਆਂ ਹੀ ਵੇ ਭੇੜ ਸ਼ਾਮ ਪਈ ਵੇਰੀ ਮਾਤਮ ਕਰਕੇ ਆਖੋ ਹਾਏ ਹੁਸੈਨ ਸਦਕੇ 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 ਸਹਿਰ ਰਾਜ਼ੀ ਹੋਵੇ ਤੁਹਾਡੇ ਉੱਤੇ ਮੌਲਾ ਤੁਹਾਡੀਆਂ ਕੂਕਾਂ ਕਬੂਲ ਫਰਮਾਵੇ ਮੌਲਾ ਤੁਹਾਡੇ ਆਸੂ ਕਬੂਲ ਫਰਮਾਵੇ ਹੱਥ ਨਾ ਬੱਧੇ ਕਰੋ ਜੀਵੋ ਤੁਹਾਡੀ ਜ਼ਿੰਦਗੀ ਹੋਵੇ ਅੱਲਾ ਕਰੇ ਵਸਦੇ ਰਹੋ ਸਾਰਾ ਮਜਮਾ ਜੀਵੇ ਵਾਹ ਦਰਦ ਚ ਵੈਣ ਕਰਕੇ ਰੋਂਦੇ ਵੇ ਮੌਲਾ ਤੁਹਾਡੀ ਜ਼ਿੰਦਗੀ ਦਰਾਜ਼ ਫਰਮਾਵੇ ਬਾਨੀਆਨਾ ਦੀ ਹਯਾਤੀ ਹੋਵੇ ਮੁਹੰਮਦ ਅਹਿਮਦ ਦੀ ਜ਼ਿੰਦਗੀ ਦਰਾਜ਼ ਹੋਵੇ ਮੌਲਾ ਇਹਦਾ ਖਰਚ ਮਨਜ਼ੂਰ ਫਰਮਾਵੇ ਸਾਰੇ ਵਸਤੇ ਰਹੋ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ
میں غریب سید ذمہ دعائی لائیں میرا مولا ہو جتھائی ہیں حاضرین یا غیر حاضرین سارے دا دعا وہ مستجاب فرما مومنہ دے ویڑھے وسن مار صاحب دی حیاتی ہوئے سارا مجمع جیوے ملتان آزاداری والے نیٹ ورک والے مولا انہاں کو اپنے مشن وچ کامیاب فرماوے مولا انہاں دی زندگی دراز فرماوے مولا انہاں کو رنگ لاوے سارے صاحبان جیندے رہو اعلان صدیقی صاحب کیتے جلسہ ہو سی 15 ربیع الاول چوک کمبھارا والے امام میری ماں زندگی دراز ہو گئی آؤ بھائی جان چوکتائی صاحب تشریف فرما ہیں سارے بھائی ہیں اچھے بانی ہیں وادن جنہ لوگاں نے میرے نال ہر قسم دا کئی قسم دا تعاون کیتے مولا سارے کو رنگ لاوے مولا سارے دے رزق مال وچ کاروبار وچ برکت عطا فرماوے اے جتنے انتظامیہ ہیں جتنے لوگ کام مدے کرے ہیں جڑے جڑے لوگ آئے بیٹھے ہیں جتھوں جتھوں آئے ہیں مولا سارے دی زندگی دراز فرماوے سارے دے مقصد پورے ہوئے احمد سارا بھائی چوکتائی صاحب مولا ان دی محنت قبول فرماوے آمین کو مولا زندگی دراز کرے مولا رزق مال وچ برکت عطا فرماوے بہو وڈی صلوات پڑھو نبی دی ذات تے اونچی آواز پندرہ ربیع الاول سے اعلان کھڑا کہنا مار سے تشریف گھننا سو سارے کو دعوت پیا دینا پورے مجمع کو دعوت پیا دینا وت جڑے نہیں آئے انہیں کو دسے سو 15 کو انشاءاللہ میں کوشش کرے سن 10 بجے مجلس شروع کر دسوں تو سارا دن رات گئے تک انشاءاللہ لنگر امام حسین علیہ السلام دا ہر وقت جاری رہا سی سیدادہ بیمار ہے طاہر حسین شاہ دعا منگو مولا او کو صحت یاب فرماوے صدقہ امام زین العابدین دی بیماری دا صحت کلی عطا فرماوے ایک سیدادی بیمار ہے مولا او کو صحت یاب فرماوے جو بیمار ہیں جتھائی ہیں مولا صحت کلی عطا فرماوے صلوات پڑھو محمد دی ذات تے سارا مجمع اللہم صلی علی سپیکر علی کتھا بیٹھے یار میں دے دھکھنا ہر پاسو او ہوئی نا مسائب مکا دینے بے ان گال بھول گئے انہیں کو ذاکر دی محنت ہوندی ہے دن رات مجلس ہیں محرم دے تھکے ہوئے وقت لگاتار مجلساں تیرے ہی تاون نال ساں پڑھنے حیاتی ہوئی کوشش کیتی کرو ودھایا گھٹایا تھا اوے بند کر چھوڑ مزہ نہیں آنا نہ سننا لے کو نہ پڑھنا لے کو کہ ملے ودھا دیتا کہ ملے گھٹا دیتا تو مہربانی کرو آواز ہکی جاد رکھ دے تھوڑا جہاں آواز بنا چاہ کے میں دعا کر کے بن جاتا صلوات پڑھو محمد دی ذات تے سارا میں اللہم صلی علی صلوات سارے پڑھو عبادت سمجھ کے واجب سمجھ کے توڑ تک ایک قصیدہ سنوے نا پڑھا قصیدہ پچھلے دوستو پڑھا قصیدہ مہربانی مولا آباد رکھے بہت بڑی صلوات پڑھو محمد دی ذات تے سارا میں ماہر مزین عباس دی حیاتی ہوئے ہاں مولا ان دی جھولی عباس فرماوے مولا ایک حیاتی اللہ بیٹا عطا فرماوے ڈویژنل صدر نے بھاوے کوئی پھوت نہیں وہ گال ہی کہنی تہاڈے سامنے دیکھو بالاں دے کٹھے بہ کے کالا سوٹ پا کے صحیح مانے آزاداری دا حق ادا کیتی بیٹھے مار صاحب تو گھن کے آخری بندے تک صلوات دی گا جاوے اللہم ہوئے میں علی دا نا چایا ہے جتے رب دا پاک سلام دائے میں علی دا نا چایا ہے جتے رب دا پاک سلام دائے میں
ਅਲੀ ਦਾ ਨਾ ਚਾਹੇ ਰੱਬ ਦਾ ਪਾਕ ਸਲਾਮਤ ਮੈਂ ਅਲੀ ਦਾ ਨਾ ਚਾਹੇ ਜਤੇ ਰੱਬ ਦਾ ਪਾਕ ਸਲਾਮਤ ਮੈਂ ਅਲੀ ਦਾ ਨਾ ਚਾਹੇ ਜਤੇ ਰੱਬ ਦਾ ਪਾਕ ਸਲਾਮਤ ਮੈਂ ਅਲੀ ਦਾ ਨਾ ਜੀਵੋ ਜੀਵੋ ਰੱਬ ਦਾ ਪਾਕ ਸਲਾਮਤ ਮੈਂ ਅਲੀ ਦਾ ਨਾ ਚਾਹੇ ਲੰਘ ਗਿਆ ਵਾ ਅੱਗਾ ਬਾਹਰ ਦਾ ਹੱਕ ਅਦਾ ਕੀਤੀ ਅਲੀ ਦਾ ਨਾ ਚਾਹੇ ਜਿਹੜੇ ਬੁਲੇ ਦੇ ਵਿੱਚ ਦਰਮਿਆਨ ਲਈ ਮਾਦਾ ਮੈਂ ਸਹ ਹੱਕ ਅਦਾ ਕੀਤਾ ਨਾ ਚਾਹੇ ਹੈਦਰੀ ਸਲਾਮਾਂ ਲਾਜ਼ੀਆਂ ਸਹੀ ਲਾਜ਼ੀਆਂ ਹਯਾਤੀ ਜਤੇ ਰੱਬ ਦਾ ਪਾਕ ਇਬਾਦਤ ਤੁਹਾਡੀ ਆਪਣੀ ਜ਼ਾਕਰ ਰਾਜ਼ੀ ਹੋ ਗਈ ਰੱਬ ਦਾ ਪਾਕ ਸਲਾਮ ਅਲੀ ਦਾ ਨਾ ਚਾਹੇ ਜਤੇ ਰੱਬ ਦਾ ਪਾਕ ਸਲਾਮ ਅਲੀ ਵਲੀ ਦੀ ਸਨਾ ਕਰੇ ਨੇ ਗੁਜ਼ਰਦੀ ਪਈ ਏ ਮੈਂ ਖੁਸ਼ ਨਸੀਬਾਂ ਨਾ ਕਹਿੰਦਾ ਡਰੇ ਨਾ ਕਹਿੰਦਾ ਖੌਫੇ ਮੁਨਾਫਕਾਂ ਤੂੰ ਨਾ ਡਰ ਰਕੀਬਾ ਹੇ ਨਾ ਅਲੀ ਦੇ ਦੁਸ਼ਮਣ ਦਾ ਪਿਉ ਨੀ ਲੱਭਦਾ ਉਹ ਸਾਫ ਸੁਥਰਾ ਹਰਾਮੀ ਹੁੰਦਾ ਏ ਮੈਂ ਅਲੀ ਦਾ ਨਾਮ ਹੈਦਰੀ ਮੈਂ ਸਲਾਮੇ ਸਲਾਮੇ ਰਾਜ਼ੀ ਖੜਾ ਰਾਜ਼ੀ ਦੁਆ ਖੜਾ ਕਹਿਣਾ ਠਰਦਾ ਖੜਾ ਅਲੀ ਦਾ ਨਾ ਚਾਹੇ ਵੱਲ ਸੁਣਾ ਵੱਲ ਸਾਰਿਆਂ ਦੇ ਵਿੱਚ ਅਲੀ ਦਾ ਨਾ ਚਾਹੇ ਰੱਬ ਦਾ ਪਾਕ ਸਲਾਮ ਅਲੀ ਵਲੀ ਦੀ ਸਨਾ ਕਰੇ ਨੇ ਗੁਜ਼ਰਦੀ ਪਈ ਏ ਮੈਂ ਖੁਸ਼ ਨਸੀਬਾਂ ਨਾ ਕਹਿੰਦਾ ਡਰੇ ਨਾ ਕਹਿੰਦਾ ਖੌਫੇ ਮੁਨਾਫਕਾਂ ਤੂੰ ਨਾ ਡਰ ਰਕੀਬਾ ਹੇ ਨਾ ਹਜ਼ਮੈ ਕੂ ਮੈਂ ਜਾਫਰੀਆ ਕਦੇ ਨੇ ਮਾਖਿਆ ਜੋ ਮੈਂ ਗਰੀਬਾਂ ਅਲੀ ਸਮੰਦਰ ਸਖਾਵਤਾਂ ਦਾ ਤੇ ਹੁੰਦੇ ਸਾਹਿਲ ਤੇ ਮੈਂ ਗਰੀਬਾਂ ਖਲੂਸਨੀ ਆ ਜਿਹੜਾ ਵੀ ਆਂਦਾ ਏ ਹਲਾਲੀ ਹੁੰਦਾ ਏ ਅਲੀ ਦੇ ਦੁਸ਼ਮਣ ਦਾ ਪਿਉ ਨੀ ਲੱਭਦਾ ਉਹ ਸਾਫ ਸੁਥਰਾ ਹਰਾਮੀ ਹੁੰਦਾ ਏ ਮੈਂ ਅਲੀ ਦਾ ਨਾ ਜਿਵੇਂ ਨਸ਼ੀਆ ਜਿਵੇਂ ਸਲਾਮ ਮੈਂ ਜਿਵੇਂ ਅਲੀ ਦਾ ਨਾ ਉੱਠੀ ਕਿਨਾਰੇ ਬਰਾਬਰ ਜਤੇ ਰੱਬ ਦਾ ਪਾਕ ਸਲਾਮ ਮੈਂ ਅਲੀ ਦਾ ਨਾ ਜਤੇ ਰੱਬ ਦਾ ਪਾਕ ਸਲਾਮ ਕੁਰਾਨ ਸਾਰਾ ਅਲੀ ਦੀ ਸੁਣਾਵੇ ਅਲੀ ਕਿਆ ਕਰੇ ਵਲੀ ਦੀ ਕਬਰ ਤੇ ਤੁਲਾਵੇ ਫਤਵੇ ਕੁਫਰ ਦੇ ਤੇ ਨਾ ਫੈਜ਼ ਪਾਵੇ ਵਲੀ ਕਿਆ ਕਰੇ ਦੁਨੀਆ ਵੀ ਚਮਨ ਵਿੱਚ ਧਤੂਰੇ ਦਾ ਪੌਦਾ ਫੁੱਲਦੇ ਵੇ ਬਦਬੂ ਕਲੀ ਕਿਆ ਕਰੇ ਉਹ ਦੁਸ਼ਮਣ ਅਲੀ ਦਾ ਗਿਲਾ ਤੇ ਦੀ ਮਾਂ ਤੇ ਹਰਾਮੀ ਜੋ ਹੋਇਓ ਅਲੀ ਕਿਆ ਕਰੇ ਤੋੜ ਤੱਕ ਹੱਥ ਖੜੇ ਨੀ ਵੇ ਹੱਕ ਹੈਦਰੀ ਬੜੀ ਮਿਹਰਬਾਨੀ ਬੜੀ ਮਿਹਰਬਾਨੀ ਕੁਰਾਨ ਸਾਰਾ ਅਲੀ ਦੀ ਸੁਣਾਵੇ ਜੇ ਮੁੱਲਾ ਨਾ ਮੰਨੇ ਜਲੀ ਕਿਆ ਕਰੇ ਵਲੀ ਦੀ ਕਬਰ ਤੇ ਤੁਲਾਵੇ ਫਤਵੇ ਕੁਫਰ ਦੇ ਤੇ ਨਾ ਫੈਜ਼ ਪਾਵੇ ਵਲੀ ਕਿਆ ਕਰੇ ਦੁਨੀਆ ਵੀ ਚਮਨ ਵਿੱਚ ਧਤੂਰੇ ਦਾ ਪੌਦਾ ਫੁੱਲਦੇ ਵੇ ਬਦਬੂ ਕਲੀ ਕਿਆ ਕਰੇ ਉਹ ਦੁਸ਼ਮਣ ਅਲੀ ਦਾ ਗਿਲਾ ਤੈਡੀ ਮਾਂ ਤੇ ਹਰਾਮੀ ਜੋ ਹੋਇਓ ਅਲੀ ਕਿਆ ਕਰੇ ਅਲੀ ਦਾ ਨਾ ਹਾਏ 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 ਹੈਦਰੀ ਮਿਹਰਬਾਨੀ ਮਿਹਰਬਾਨੀ ਮੌਲਾ ਬਖਤ ਲਾਲ ਮਿਹਰਬਾਨੀ ਸਹੀ ਜਿਹਨੇ ਰਹੋ ਵਸਤਰ ਬਰਾਬਰ ਜੀਓ ਹਾਂ ਹੈਦਰੀ ਹਾਏ ਮੈਂ ਅਲੀ ਦਾ ਨਾ ਚਾਹੇ ਸਹੀ ਮੌਲਾ ਰੰਗ ਲੈ ਸੀ ਰੱਬ ਦਾ ਪਾਕ ਸਲਾਮ ਮੈਂ
ਅਲੀ ਦਾ ਨਾ ਚਾਇਏ ਜਤੇ ਰੱਬ ਦਾ ਪਾਕ ਸਲਾਮ ਆਦਾਏ ਮੈਂ ਅਲੀ ਦਾ ਨਾ ਚਾਇਏ ਜਤੇ ਰੱਬ ਦਾ ਪਾਕ ਸਲਾਮ ਆਦਾਏ ਜਿਹਦਾ ਸਦਕਾ ਰਿਜ਼ਕ ਪਿਆ ਮਿਲਦਾ ਹੈ ਉਹਦੀ ਦਿੱਤੀ ਹੋਈ ਖੈਰਾਤ ਨਾ ਸੱਟੀ ਤੂੰ ਜੋ ਕੁਝ ਮੰਗਦਾ ਏ ਮਿਲ ਵੈਂਦਾ ਏ ਖਿਨਾ ਹੱਥ ਵਿੱਚ ਇਹ ਸੌਗਾਤ ਨਾ ਸੱਟੀ ਜਿਵੇਂ ਰੋਜ਼ੇ ਹੱਜ ਨਮਾਜ਼ਾਂ ਫਰਜ਼ ਉਵੇਂ ਸ਼ਾਕਿਰ ਦਰ ਸਾਦਾਤ ਨਾ ਸੱਟੀ ਜੇ ਬੁਗਦ ਅਲੀ ਦੇ ਨਾਲ ਰੱਖਿਓ ਵੱਧ ਜੰਨਤ ਕੀ ਦੇ ਵਾਤ ਨਾ ਪੱਟੀ ਸਭ ਬੋਲੋ ਹੈ ਇਨਸਾਫ ਨਾ ਮੰਗ ਕਹੀਂ ਆ ਦਿਲ ਤੂੰ ਇੱਥਾ ਆਦਿਲ ਨਾ ਮਾਨਿਓ ਕਹਿ ਨੀ ਇਨਸਾਫ ਗੁਜਾਈ ਮੁਲਕ ਦੇ ਵਿੱਚ ਜਿੱਥਾ ਪਾਣੀ ਲੱਭਦਾ ਸਿਉ ਕਹਿ ਨੀ ਓਏ ਡਾਲ ਡਿਦਾ ਪਾਦੈਸ਼ੀ ਹੈ ਇਹਦੇ ਜਿਸਮ ਦੇ ਸੀ ਘਿਉ ਕਹਿ ਨੀ ਵਧਾ ਕੁਫਰ ਦੇ ਫਤਵੇ ਲੈਂਦਾ ਹੈ ਜਾਂਦਾ ਛਤਰੀ ਜ਼ਿਲੇ ਚ ਪਿਉ ਕਹਿ ਨੀ ਨੌਕਰ ਨੌਕਰ ਸਾਰੇ ਬੋਲੋ ਹੈ ਦਰੀ ਬਿਸਮਿਲਾ ਵੱਲ ਸੁਣਾ ਰਹੇ ਨੇ ਹਏ ਮੈਂ ਅਲੀ ਦਾ ਨਾ ਚਾਇਏ ਰੱਬ ਦਾ ਪਾਕ ਸਲਾਮ ਆਦਾਏ ਮੈਂ ਅਲੀ ਦਾ ਨਾ ਚਾਇਏ ਰੱਬ ਦਾ ਪਾਕ ਸਲਾਮ ਆਦਾਏ ਇਨਸਾਫ ਨਾ ਮੰਗ ਕਹੀਂ ਆ ਦਿਲ ਤੂੰ ਇੱਥਾ ਆਦਿਲ ਨਾ ਮਾਨਿਓ ਕਹਿ ਨੀ ਇਨਸਾਫ ਗੁਜਾਈ ਮੁਲਕ ਦੇ ਵਿੱਚ ਜਿੱਥਾ ਪਾਣੀ ਲੱਭਦਾ ਸਿਉ ਕਹਿ ਨੀ ਓਏ ਡਾਲ ਡਿਦਾ ਪਾਦੈਸ਼ੀ ਹੈ ਇਹਦੇ ਜਿਸਮ ਦੇ ਸੀ ਘਿਉ ਕਹਿ ਨੀ ਵਧਾ ਕੁਫਰ ਦੇ ਫਤਵੇ ਲੈਂਦਾ ਹੈ ਜਾਂਦਾ ਛਤਰੀ ਜ਼ਿਲੇ ਚ ਪਿਉ ਕਹਿ ਨੀ ਅਲੀ ਦਾ ਨਾ ਚਾਇਏ ਰੱਬ ਦਾ ਪਾਕ ਸਲਾਮ ਆਦਾਏ ਮੈਂ ਅਲੀ ਦਾ ਨਾ ਚਾਇਏ ਤੁਸਾਂ ਜੀ ਹਾਏ ਦਰੀ ਲੱਥਾ ਚੁੱਪ ਕਰਕੇ ਸਦਕੇ ਰਹੋ ਬੜਾ ਲੈ ਸਾਰਾ ਦਿਨ ਇੰਤਜ਼ਾਰ ਕੀਤੀ ਬਿਸਮਿਲ੍ਲਾ ਲੱਥਾਂ ਚੁੱਪ ਕਰਕੇ ਬੇਵਾਰ ਸਾਵਾਂਗੂ ਤੇ ਵਿੱਚ ਬੰਨਦੇ ਪਿਉ ਸੁਗਰਾ ਦਾ ਕਈ ਵਾਰੀ ਜਾਇਆ ਨਾਮ ਅਬਾਸ ਜੀ ਮਾਤਮ ਕਰ ਲੈ ਬਣ ਦੇ ਪਿਉ ਸੁਹਰਾ ਜੋ ਜ਼ੀਨ ਤੁਲਹਦੀਆਂ ਕਈ ਵਾਰੀ ਉਹ ਚਾਇਆ ਨਾਮ ਅੱਬਾਸ ਅੱਬਾਸ ਮੇਰਾ ਕਈ ਵਾਰੀ ਚਾਇਆ ਨਾਮ ਅੱਬਾਸ ਹਾਏ ਗਰੀਬੀ ਹਾਏ ਹੁਸੈਨ
پکڑے کون رکھا میری بن تیرے صاحب وفا نہیں بچتا یارو برکا ماتم کرو یار ماتم کرو جی نو کرم جی میرے بچڑے جی دبن بچدا یارو پورکا شرماؤ نہیں شرم نہ کرو یہ بچہ ہے دیکھو مار صاحب تیرے نال بیٹھے کالے کمیلا اے کوئی سیاد یا کوئی امتی ہے اے دیکھو پنج سال دا بالے او نیرو نیرے اے کوئی روان دی روتے باوے فوت کی ہوئے یو جڑے بال گلی اچ کھیڑ دے اللہ جانے میری قوم دے نکے بالا کو کائیں ڈسائے ہوں دی مجلسے جنیاں بھیڑی رول گئے ہوں دی مجلسے جنیاں بھیڑی کو کہیں نہیں رو مال دیتا سرکے سرکے یہ تا کربلا دا مندر میں دا بڑھ دے بسم اللہ جیو ڈاویں دا نی ڈھال گئے میری سین دے بخت ڈھال گئے فوج مک گئی ہے کمر جھک گئی ہے قاتل تھک گئے ہتھیار مک گئے نہیں تھکیا زینب دوی صدقے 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 حیاتی ہوئی درد چ بیٹھ کرے زندگی ہوئے تو فوج مک گئی کمر جھک گئی قاتل تھک گئے ہتھیار مک گئے نہیں تھکیا اکبر دا بابا صدقے ونج میرا مارے گئے بھتری جے مارے گئے بھنے جے مارے گئے بچڑے مارے گئے مہمان مارے گئے جوان مارے گئے نادان صدقے حیاتی ہو مہمان مارے گئے جوان مارے گئے نادان مارے گئے پوتر مارے گئے بھتریجے مارے گئے بھنیجے مارے گئے کلا رائے گائے زینب دا ویر حوصلے نال بھائی حوصلے نال میں دسے سا جیندے رہو بسم اللہ مجمع تو ڈوڑے تھے میں اشارہ کرے سرو والے میرے لکھا ہے بانی دی سال دی محنت آخری شہادت پاک حسین دی بیا پڑھدا جیندی تو کو انتظار ہے لاشاں چا چا تھک پے لے لب دروی بابا میرا مارے گئے بچڑے مارے گئے کلا رہ گئے اکبر دا بابا قبضہ تلوار تے متھا لا کیا دا بیٹھے یا اللہ کوئی بھی آئے امتحان ہوئے تمہیں حسین او ماتم کر کے رو بنا لے او تھوڑی زندگی ہوئے یا اللہ میں بچڑے کوئی بیٹھا میں سیریاں لے مرائی بیٹھا سیادہ دے کوئی بھی آئے امتحان ہوئے تم بھیج زہرا دا بچڑا حاضر صدقے جاؤ جاؤ زخمی ہے
امام زین العابدین روایت کرے لیل میرا بابا ایڈا زخمیاں اوبے دی ہوا لمے نکل ویندی آئی لمے دی ہوا اوبے نکل ویندی آئی حسین ماند پرون دیا آدا بیٹھے یا اللہ میں اکبر مرائی بیٹھا صدقے صدقے ایویں حق سر دا ماتم کرنا ہو جوانا ہو سیالا دے یا اللہ کوئی بھی آبھار ہوئے تبھی واہ حسین زندگی ہوئے تواڈی جا جا زخمی خیام دے در تے آو کے عقل مار کے آ دے میرے اچھیاں مہینہ دیاں تھکیاں تے 96 گھنٹے دیاں تسیاں بیڑی غریب دا چھیکڑی سلام او میرے وطن والے آو ملتان والے آو تساں سن کے روندے پئے وے قیامت ویلا ساریاں پردہ دار آخری کنات نال جمع ہو گئے وڈی سین دوڑے کیا دن چپ کیوں کھڑیے تیرا تا بھرا اے آدھی کیوں نے بیل جو کھڑ گئے اندر کوئی تیرا پردہ حیاتی ہو بھی حوصلہ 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 جوان ہو زندگی ہو پردہ دار آدھن بیر جو کھڑ گئے اندر کوئی تیڈا پردہ ہے میں بے دین آبادی اندر سکریاں کھڑیاں ہیں تو لازے دا مہمان ہے اساں تیریاں سکیاں بھیڑیاں ہیں سیاد آدھے میری تسی بین میری اجڑی بین ضرور آوان میری وڈی مجبوری ہے بی بی آدھے دسے دا کیوں لے سیاد آدھے جڑے ویلے دا میرا جرنیل گھوڑے تلتا ہے مسلمانہ دے جہاں کے لہ گئے لمتا میں اندر آؤ کرو ماتم کرو ماتم آئے آئے جڑے ویلے دا میرا جرنیل گھوڑے تو لتھے ہاتھ نہ بد میرا بچڑا حیاتی ہوئے جڑے ویلے دا میرا جرنیل گھوڑے تو لتھے مسلمانہ دے جھان کے لے گئے مطا میں اندر آوا تے میرے جینے کوئی بدماش لگاوے بی بی آدھی ہے گھبرا نہیں بے شک غازی ماریا گئے میں غازی دی بھی سائنا جیو جیو سیاد آدھے ہی تو اڈی مجبوری ہے حوصلے نال میرے بچڑے سن دے آو تو اڈی حیاتی ہوئے مومنہ دے بچے جیو دشمن دوار خطا ہوئے تو اکو تتیوان لگے سیاد آدھے ہی تو اڈی مجبوری ہے بی بی آدھی ہے جسا سیاد آدھے میں زخمی ہوں میرے ڈیک میرے میں ڈسے سانجے والے شبی کے نا سیاد آدھے میں زخمی ہوں متا کوئی پردہ دار ڈیک کے مر ون بی بی آدھی ہے مر گئی ہوں آتا ہوں ویلے مر ون جنا اکبر کو بچھی لگی ہے جدا قاسم دی لاش تے گھوڑے بج گئے بی بی آدھی اندر آ اجڑ میں چادر بچائی کھائے بی بی آدھی اندر آ بھیڑ پٹیاں بلی وے وی بی بی آدھی ہے میں چھوٹی جائی ہے میں ماں کو پٹیاں بلدی رہی ہوں میں قدر دیئے لگ ہو گئی اندلا اجڑ چادر بچائی صدقے سن لالے صدقے اندلا بھیڑ پٹیاں بھلی سیاد آدھے ہی تو اڈی مجبوری ہیں ان جنہ دیا نکیاں دی ہیں سیاد آدھی آدھی دسیں دا کیوں لے غریب آدھے کمینے میری پیشانی تیر مارے میں بہوں کوشش کی تھی ہے تیر نہیں نکلیا سیاد آدھے متا میں اندر آوا تے میری سکینہ مر وجے جی
ਨਹੀਂ ਵੇ ਜੋ ਫੁੱਫੀ ਦੇ ਨਾਲ ਕਰੀ ਆਈ ਤਾਂ ਮਨ ਆਪਿਆ ਦੀਏ ਫੁੱਫੀ ਅੰਮਾ ਕਦਾ ਤੁਝੀਏ ਮੈਂ ਕੁਛਾ ਬਾਬਾ ਹੀ ਮੇਰਾ ਚਿਲਤਾ ਹੀ ਮੇਰਾ ਹੈ ਜਵਾਬ ਹੀ ਮੈਂ ਨਹੀਂ ਸਦਕੇ ਸਦਕੇ ਮਾਤਮੀ ਬੀਬੀ ਜ਼ੈਨਬ ਨੇ ਮਾਸੂਮਾ ਕੋ ਹੱਥਾਂ ਦੇ ਚਾਏ ਪਿਓ ਤੋਂ ਨੇ ਕਿਆ ਦੇ ਬਾਬਾ ਜੇ ਮੇਰਾ ਚਿੰਤਾ ਹੀ ਤੈ ਜੇ ਸਾਬਰ ਪਿਓ ਦੀ ਦੀਆ ਬੀਬੀ ਆ ਦੀਏ ਪਹਿਲੇ ਕਨਾ ਦੇ ਨੇੜੇ ਆਓ ਮੈਂ ਤੇਰਾ ਤੀਰ ਛਿਕੇਨੀਆ ਹੱਕ ਦਾ ਇਮਾਮ ਏ ਵਜ਼ਨ ਆਪ ਕਰੀ ਅਕਬਰ ਦੀ ਬਰਛੀ ਛਿਕੜੀ ਔਖੀਏ ਜਾਂ ਤੇਰੇ ਤੀਰ ਦਾ ਛਿਕੜਾ ਬੀਬੀ ਆ ਦੀਏ ਬਾਬਾ ਅੰਦਰਾ ਸਦਕੇ ਸਦਕੇ ਮੁਗਾ ਲਿਆ ਤੇ ਹੋਏ ਮੇਰੇ ਬਚੜੇ ਜੀ ਜੀ ਬੇਬੇ ਆਦੀ ਅੰਦਰ ਪਿੱਛੇ ਆਵੀ ਜੇ ਮੇਰਾ ਚਿੰਤਾ ਹੀ ਕਨਾਵ ਦੇ ਨੇੜੇ ਆ ਪਹਿਲੇ ਮੈਂ ਤੇਰਾ ਤੀਰ ਛਿੱਕਾ ਬਸ ਬਈ ਮੁਕੇਂਦਾ ਪਿਆ ਕਿਆ ਹੈ ਤੁਹਾ ਕੋ ਜਲਦੀ ਢੇਰ ਹੈ ਖਤਮ ਪਿਆ ਕਰਨਾ ਵਹਿਣ ਸੁਣਵੇ ਨਾ ਹਯਾਤੀ ਹੋਵੇ ਦੇਖੋ ਮੇਰੇ ਪਾਸੇ ਨਿਆ ਦੇ ਹੁਸੈਨ ਏਡਾ ਵੱਡਾ ਗਿਰੀਆ ਏਡੀ ਵੱਡੀ ਮਜਲਿਸ ਪਤਾ ਨਹੀਂ ਤੁਹਾ ਕਿਆ ਹੋ ਗਏ ਬੈਠਾ ਹੀ ਵਹਿਣ ਸੁਣਵੇ ਨਾ ਸੱਯਦ ਅੰਦਰ ਆਏ ਸਾਰਿਆਂ ਪਰਦਾਦਾਰ ਜਮਾ ਹੋ ਗਏ ਕੋਈ ਬੀਬੀ ਦਾ ਮਨ ਪੈਂਦੀ ਏ ਕੋਈ ਹੱਥ ਚੁੰਮਦੀ ਏ ਕੋਈ ਜ਼ਖਮ ਚੁੰਮਦੀ ਏ ਕੋਈ ਬੱਚੀ ਆਦੀ ਏ ਚਾਚਾ ਕੋਈ ਆਦੀ ਏ ਮਾਮਾ ਕੋਈ ਆਦੀ ਏ ਚਾਨਵੀ ਪਰਦੇਸ ਦਾ ਮੌਕਾ ਏ ਅਬਾਸ ਮਾਰਿਆ ਗਏ ਉਤੋਂ ਸ਼ਾਮੇ ਗਰੀਬਾਂ ਪਈ ਸੁਣੀਦੀ ਏ ਹਾਏ ਹਾਏ ਤੇਰੇ ਬਾਅਦ ਸਾਕੇ ਨੇ ਵੰਜਣੇ ਮੇਰੇ ਇਮਾਮ ਨੇ ਪਰਦਾਦਾਰਾਂ ਕੋ ਤਸਲੀਆਂ ਦਿੱਤੀ ਜਿੰਦੇ ਰਹੋ ਸੱਯਦਾ ਦੇ ਮੇਰੀਆਂ ਬਹਿਣੀ ਮੇਰੇ ਹਰਾਮ ਮੇਰੀਆਂ ਧੀਆਂ ਮੇਰੇ ਤਸੇ ਪਰਦਾਦਾਰ ਡਾਢੀ ਜਲਦੀ ਏ ਹੁਣ ਮੇਰੇ ਸੁੰਨੀ ਬਿਰਾਈ ਮਜਲੇ ਸਜੋ ਸਨੀਆ ਬਹਿਰ ਪੇ ਸੁਣਦੇ ਹੋ ਨਮਾਜ਼ ਬਚਾਈਏ ਹੁਸੈਨ ਉਹ ਤੋਂ ਅੱਗੋਂ ਦੀਨ ਸੌਖਾ ਲੱਗ ਪਏ ਉਹ ਸ਼ੀਆਂ ਦੇ ਪਾਬੰਦੀ ਲਾਵਣ ਵਾਲੇ ਮੇਰੇ ਸੁੰਨੀ ਬਾਈ ਮਜਲ ਸੈਂਜ ਬੈਠੇ ਨਾ ਯਾਤੀ ਹੋਵੇ ਸੱਯਦਾ ਦੇ ਮੇਰੀਆਂ ਧੀਆਂ ਮੇਰੀਆਂ ਬੇਣੀ ਮੇਰੀ ਮਾਂ ਦੀਆਂ ਦਾਈਆਂ ਮੇਰੀਆਂ ਭਰਜਾਈਆਂ ਮੇਰੇ ਹਰਮ ਸੱਯਦਾ ਦੇ ਡਾਡੀ ਜਲਦੀ ਏ ਮੈਂ ਉਹ ਸਜਦਾ ਡੇਵਣੇ ਜਿਹਦੇ ਦੇਖਣ ਵਾਸਤੇ ਨਬੀ ਆਏ ਹਾਏ ਵਾਹ ਹੁਸੈਨ ਸੱਯਦਾ ਦੇ ਮੈਂ ਉਹ ਨਮਾਜ਼ ਪੜ੍ਹਨੀ ਏ ਹਯਾਤੀ ਹੋਈ ਮੇਰਾ ਬਚੜਾ ਹੱਥ ਨਾ ਬਦੋ ਮੈਂ ਉਹ ਨਮਾਜ਼ ਪੜ੍ਹਨੀ ਏ ਜਿਹਦੇ ਦੇਖਣ ਵਾਸਤੇ ਨਬੀ ਆਏ ਹੋਏ ਮੇਰਾ ਨਾਨਾ ਰਸੂਲ ਹੀ ਆਇਆ ਖੜੇ ਅੰਮਾ ਬਤੂਲ ਹੀ ਆਈ ਖੜੀਏ ਡਾਡਾ ਇਬਰਾਹੀਮ ਹੀ ਨਾਲੇ ਡਾਡੀ ਆਜ ਨਹੀਂ ਆ ਗਈ ਏ ਸੱਯਦਾ ਦੇ ਮੈਂ ਉਹ ਸਜਦਾ ਦੇਵਣਾ ਏ ਜਿਹਦੀ ਅੱਲਾ ਕੋ ਇੰਤਜ਼ਾਰ ਆਏ ਵਾਹ ਹੁਸੈਨ ਜਿਹੜੀ ਦੀਗਰ ਵੇਲੇ ਆਦੀ ਆਈ ਅੱਬਾਸ ਹੁਣ ਮੇਰੇ ਛੁੜਾਵਣ ਵਾਲਾ ਕੋਈ ਨਹੀਂ ਸਦਕੇ ਮੌਜ ਵਾਲੀ ਮਜਲਿਸ ਮੌਜ ਵਾਲੀ ਮੇਰੇ ਇਮਾਮ ਦੀ ਆਪਣੀ ਨੂੰਹ ਤਦੀਦ ਪਈਏ ਜਾਣਦੇ ਹੋ ਮੁਲਤਾਨ ਵਾਲਿਆ ਹੁਸੈਨ ਦੀ ਨੂੰਹ ਆਦੇ ਕਿਉਂ ਨੀ ਵੇ ਅਲਤਾਫ ਸ਼ਾਹ ਗਰੀਬ ਦੀ ਹਿੱਕਤ ਨੂੰ ਨਾ ਅਕਬਰ ਦੀ ਸ਼ਾਦੀ ਥਈਏ ਨਾ ਕੋਈ ਬਈ ਨੂੰ ਘਰ ਆਈਏ ਸਿਆ ਲਾਦੇ ਨੋ ਬਚੜਾ ਹਯਾਤੀ ਹੋਈ ਮੇਰਾ ਪੁੱਤਰ ਮਾਤਾ ਮਿੱਠਾ ਕਰਨ ਦੇ ਚਾਰ ਸਾਲ ਦਾ ਬੱਚਾ ਹੈ ਸੱਯਦਾ ਦੇ ਦੱਸਾ ਮੇਰੇ ਮਹਾਰੀ ਦਾ ਕਿਆ ਹਾਲ ਏ ਰੋ ਕਿਆਂ ਦੀ ਜਦਣ ਦਾ ਸ਼ਾਮ ਦਾ ਸੁਣੀਏ ਤਪਦਾ ਲੋਰੇ ਬਿਸਤਰੇ ਬਿਮਾਰੀ ਦੇ ਸੁੱਤਾ ਪਏ ਨਾ ਅੱਖੀ ਖੁਲੇਂਦੇ ਨਾ ਮੁੱਠੀ ਛੁੜੇਂਦੇ ਕਈ ਕਈ ਘੰਟਿਆਂ ਦੇ ਬਾਅਦ ਅਫਾਕਾ ਹੁੰਦੇ ਅੱਖੀ ਖੁਲੇਂਦੇ ਆਦੇ ਆਏ ਸ਼ਾਮ ਖੂਨ ਦੀ ਉਲਟੀ ਆਵੇਂਦੀ ਆਦੇ ਆਏ ਫੁੱਫੀ ਜ਼ੈਨਬ ਤੇਰਾ ਪਰਦਾ ਤਪਦਾ ਲੋਰੇ ਜੀ ਜੀ ਹੱਥ ਨਾ ਜੋੜੋ ਤਪਦਾ ਲੋਰੇ ਮਿੱਟੀ ਦੇ ਸੁੱਤਾ ਪਏ
ਸਯਾਦਾ ਦੇ ਸੱਜਣ ਜੋ ਟੁਰਦੇ ਰਹਿਣ ਕਈ ਨਾਲ ਨਹੀਂ ਬੋਲਿਆ। ਅਕਬਰ ਜੀਆਂ ਜਵਾਨ ਟੁਰੇ ਬੀਬੀਆਂ ਦੀ ਪੇਰ ਚੁੰਮਦਾ ਰਹੇ ਅੱਖ ਨਿਸ ਖੋਲੀ ਵੀਰ ਕਾਸੇ ਮਾਏ ਹੱਥ ਚੁੰਮਦਾ ਰਹੇ ਚਾਚਾ ਗਾਦੀ ਆਏ ਡਾਲੀ ਚੁੰਮਦਾ ਰਹੇ ਸਯਾਦਾ ਦੇ ਕਈ ਨਾਲ ਨਹੀਂ ਬੋਲਿਆ ਵਲ ਜਗਾ ਮੇਰਾ ਵੱਡਾ ਪੁੱਤਰੇ ਓ ਮੈਂ ਟੁਰਿਆ ਵੇ ਨਾ ਮੈਂ ਵੱਲ ਨਹੀਂ ਵੱਲਣਾ ਵਾਹ ਭਾਈ ਵਾਹ ਰੋ ਬੜਾ ਸਯਾਦਾ ਦੇ ਮੇਕੂ ਬਚੜਾ ਜਗਾ ਦੇ ਮੈਂ ਲਾ ਦੇ ਦਾ ਮਹਿਮਾਨਾ ਓ ਮੁਲਤਾਨ ਵਾਲਿਆ ਓ 2 ਮਿੰਟਾਂ ਦੇ ਬਾਅਦ ਵਾਪਸ ਵੱਲੀਏ ਮੂੰਹ ਤੇ ਮਾਤਮ ਕਰਕੇ ਆਦੇ ਨਹੀਂ ਜਗੀਂਦਾ ਪੁੱਤਰੀ ਤੇ ਡੇ ਜਗਾਈ ਆਪ ਹੁਣ ਜਿਹੜੇ ਜਵਾਨ ਔਲਾਦ ਵਾਲੇ ਚਿੱਟੀ ਡਾੜੀਆਂ ਲੈ ਬੈਠੇ ਵੇ ਆਖਰੀ ਵੇਲੇ ਹੁਸੈਨ ਪੁੱਤਰ ਦੇ ਸਿਰਾਂ ਦੀ ਆ ਬੈਠੇ ਸਜਾਦ ਦਾ ਸਰ ਝੋਲੀਏ ਚ ਪਾਏ ਝੁਕਦਾ ਝੁਕਦਾ ਡਾੜੀ ਚੁੰਮ ਕੇ ਆਦੇ ਜਾਗ ਬਾਬਾ ਟੁਰਿਆ ਮੇਰਾ ਦਾ ਦੇਖੀ ਖੋਲ ਮੈਂ ਲਾ ਦੇ ਦਾ ਮਹਿਮਾ ਸਯਾਦਾ ਦੇ ਬਾਬਾ ਮਿਲਣ ਆਇਆ ਓ ਬਾਬਾ ਟੁਰਿਆ ਵੇ ਲਈ ਮੁੱਦਾ ਤੇ ਬਾਦ ਭਾਈ ਜਾਨ ਪਰੇਸ਼ਾਨ ਅੱਖੀ ਖੁੱਲੇਨ ਬਾਬੇ ਦੀ ਡਾੜੀ ਤੇ ਦੀਦ ਪਈਏ ਪਿਓ ਦੇ ਚਿਹਰੇ ਤੇ ਰੇਤ ਦੇ ਖੂਨ ਨਜ਼ਰ ਆਏ ਭਾਵੇਂ ਨਾ ਹੀ ਉੱਠੀ ਸਕਦਾ ਤਲੀਆਂ ਤੇ ਕੇ ਔਖਾ ਉੱਠੇ ਹੱਕਲ ਮਾਰ ਕੇ ਆਦੇ ਬਾਗਰ ਦੀ ਮਾਂ ਤਲਵਾਰ ਚਾਵਾ ਓ ਮੇਰੇ ਬਾਬੇ ਕੋ ਜ਼ਖਮੀ ਕਹਿ ਕੀਤੇ ਸਯਾਦਾ ਦੇ ਚਾਚਾ ਗਾਲੀ ਓ ਅਕਬਰ ਬਿਰਾ ਕਿਨ ਗਏ ਵੇ ਸਾਰੇ ਮਾਤਮ ਕਰੋ ਸਾਰੇ ਕਰੋ ਵਾਹ ਭਾਈ ਵਾਹ ਵਾਹ ਤੁਹਾਡੀ ਹਯਾਤੀ ਹੋ ਸਯਾਦਾ ਦੇ ਕਹੀ ਗੁਸਰ ਨਮਾਜ਼ ਮੈਂ ਗਰੀਬ ਦਾ ਕੋਈ ਨਹੀਂ ਬਚਿਆ ਮਾਰ ਸਾਹਿਬ ਭੇਣੀ ਚੜ੍ਹਾਏ ਹਾਏ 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 ਇਡੀ ਗੁਰਬਤ ਹੁਸੈਨ ਤੇ ਅੱਗੇ ਜੋ ਘੋੜੇ ਤੇ ਚੜਿਆ ਕਈ ਪਸ਼ੂ ਅਬਾਸ ਹੋਇਆ ਕਈ ਪਸ਼ੂ ਅਕਬਰ ਹੋਇਆ ਕਈ ਪਸ਼ੂ ਕਾਸਿਮ ਹੋਇਆ ਜਦਾਂ ਭੇਣ ਡਿੱਠੇ ਨਾ ਨਹੀਂ ਚੜ ਸਕਦਾ ਹੱਕਲ ਮਾਰ ਕੇ ਆ ਦੀਏ ਜੇ ਕੋਈ ਨੀ ਵੀ ਰਿਹਾ ਤਾਂ ਆ ਭੇਣ ਚੜ੍ਹਾਵੇ ਹਾਏ ਹਾਏ ਭੇਣੀ ਚੜ੍ਹਾਏ ਮੁਕਾ ਛੋੜੀਏ ਮਜਲਿਸ ਨਾਨੇ ਦੀ ਉਮਤ ਭਜਦੇ ਘੋੜੇ ਤੋਂ ਲਾਏ ਘੰਟੇ ਦਾ ਮਜ਼ਮੂਨ ਹੈ ਮੁਕੇਂਦਾ ਪਿਆਸ ਵੈਣ ਸੁਣਵੇ ਨਾ ਤੁਹਾਡੀ ਇੰਤਜ਼ਾਰ ਮੁਕਾਵਾਂ ਭੇਣੀ ਚੜ੍ਹਾਏ ਮੇਰੇ ਸੁੰਨੀ ਸ਼ੀਆ ਭਾਈਆਂ ਨਾਨੇ ਦੀ ਉਮਤ ਭਜਦੇ ਘੋੜੇ ਤੋਂ ਲਾਏ ਅਸਾਂ ਸ਼ੀਆ ਹੁਸੈਨ ਦੇ ਘੋੜੇ ਦੀ ਕਦੇ ਛਵੀ ਨਾ ਬਣਾਉ ਅਸਾਂ ਹੁਸੈਨ ਦੇ ਘੋੜੇ ਇਹ ਘੋੜਾ ਨਾ ਬਣਾਉ ਹਾਂ ਇਹ ਛਵੀ ਕਦੇ ਨਾ ਬਣਾਉ ਹਾਂ ਮੇਰੇ ਸੁੰਨੀ ਭਾਈਆਂ ਈ ਘੋੜੇ ਦਾ ਅਸਾਂ ਸ਼ੀਆਂ ਤੇ ਅਹਿਸਾਨ ਹੈ ਹਾਏ ਹਾਏ ਤੀਰਾਂ ਦੀ ਬੁਛਾੜ ਆਈ ਤੀਰ ਪਿਆਂਦਿਆਂ ਨੇਜ਼ੇ ਪਿਆਂਦਿਆਂ ਹੈਵਾਨ ਆ ਛੋੜ ਵੰਜਿਆ ਭੱਜ ਵੰਜਿਆ ਜਦੋਂ ਹੁਸੈਨ ਦੇ ਘੋੜੇ ਕੋ ਪਤਾ ਲੱਗੇ ਨਾ ਗਰੀਬ ਲਹਿ ਗਏ ਜਿਵੇਂ ਵੇਂਦਾ ਪਿਆ ਘੋੜੇ ਮੋੜ ਕੱਟੀਏ ਅਗਲੇ ਸੁੰਬ ਚਾਤਨ ਹਿਣਕ ਮਾਰ ਕੇ ਆਦੇ ਹੁਸੈਨ ਕੋ ਕੱਲਾ ਸਮਝੇ ਵੇ ਸਦਕੇ ਸਦਕੇ ਉਨਵੀ ਕਾਤਲ ਹੁਸੈਨ ਦੇ ਘੋੜੇ ਫਿਨਾਰ ਕੀਤੇ ਹੁਸੈਨ ਦੀ ਖਿਦਮਤ ਚ ਹਾਜ਼ਰ ਹੋਏ ਹੁਸੈਨ ਦਾ ਘੋੜਾ ਕਿਆ ਦੇ ਤੂੰ ਤੇ ਚੜਿਆ ਤੈ ਕੋ ਘਿਨ ਮੈਦਾ ਅੱਜ ਨਾਨਕੇ ਸ਼ੇਰ ਵਿਚਾਲੇ ਉਹ ਬਨ ਆਖ ਸਾਸਾ ਨੰਦੇ ਕਬਾਰੀ ਉਤੇ
सैयदा दा मैं लहे बैठा मेरी मां के गई है बलवान खै माता में हुसैन